ਹੈ ਨੈਨੀਤਾਲ ਲੇਕ ਠੀਕ ਹੈ ਤੇ ਇਹਦੇ ਸਾਹਮਣੇ ਹੀ ਬਿਲਕੁਲ ਤੁਹਾਨੂੰ ਬਾਈਕ ਸਕੂਟਰੀ ਔਰ ਰੈਂਟ ਤੇ ਵੀ ਮਿਲ ਜਾਣਗੇ ਤੇ ਇਹ ਰਹੀ ਇਹਨਾਂ ਦੀ ਦੁਕਾਨ ਇੱਥੋਂ ਮਤਲਬ ਕਿ ਰੈਂਟ ਤੇ ਲਿੱਤੀ ਸੀ ਤੇ ਭਈਆ ਫਿਕਸ ਰੇਟ ਹੁੰਦਾ 500 ਰੁਪਿਆ 500 ਰੁਪਏ ਫਿਕਸ ਰੇਟ ਇਹਨਾਂ ਦਾ 500 ਰੁਪਏ ਗਾੜੀ ਕੌਣ ਕੌਣ ਸੀ ਹੁੰਦੀ ਐਕਟਿਵਾ ਕੇ ਇਲਾਵਾ सभी का अलग अलग रेट है या कैसे अलग बुलेट का कितना है 800 ओके तो आप भैया की ना दुकान हैगी देख सकते हो तुसी तो इन्हों का एक रेट है 500 रुपया तो यह रहा इन्हों का इतने तुम ना आन के अपनी एक्टिवा रेंट से लैके घूम सकते हो यह रही इन्हों की दुकान दुकान इन्हों दस देना सामने इन्हों की लेक पॉइंट हैगा देख सकते हो तुम सामने लेक पॉइंट है तो लेक पॉइंट तो बिल्कुल सामने ही दुकान है आ बुलेट हुंदी ना को आ लेक आ ठीक है ते ओ रही दुकान सामने आ देख सकते हो ते ओ रही अपनी एक्टिवा ठीक है ते आ क्या मोटरसाइकिल हुंदा ना को ते एक आ बुलेट है आ सारा कुछ इन्ना को अवेलेबल हुंदा बाकी बहुत ही वधिया जनरल रेट आ देख सकते हो तुहानू मैं दस देना हिल टॉप हाउस आ टूर एंड ट्रैवल दोस्तों हुण मैं तुहानू दस्सांगा कि तुसीं जदों वी घूमण जावो एक्टिवा रेंट ते किवें लै सकते हो एक्टिवा रेंट पर लैन वास्ते कुछ छोटे जे इंपोर्टेंट टिप्स होंगे ने वह तुहानू मैं अज दसांगा सब तो पहला तुहाडे कोल तुहाडा ड्राइवरी लाइसेंस होना बहुत जरूरी है फिर तुहाडे कोल कोई आईडी प्रूफ होना जरूरी है जिवें वोटर कार्ड होवे पासपोर्ट होवे जां फिर आधार कार्ड होवे अगर तुहाडे कोल ड्राइवरी लाइसेंस तो अलावा होर कोई डॉक्यूमेंट नहीं है तो फिर इहदे केस दे विच तुहानू 3000 रुपया दुकानदार कोल सिक्योरिटी डिपोजिट कराना पवेगा दूसरी गल मैं तुहानू दसदा तुहानू इत्थे बिना ड्राइविंग लाइसेंस तो कोई भी दुकानदार तुहानू कदे भी स्कूटरी प्रोवाइड नहीं करेगा सो जदों भी तुसीं घूमन दा प्लान बनावो जाण दा प्लान बनावो तो एक्टिवा रेंट दे लैण दा प्लान बनावो तुहाडे कोल ड्राइविंग लाइसेंस होना बहुत जरूरी है अगर तुसीं ज़्यादा जाने हो तो तुहानू मैं सुजैसट करांगा कि तुसीं ना टैक्सी ले लो टैक्सी वाला तकरीबन 1500 तो 2000 रुपया टैक्सी का रेंट लवेगा तुहाडे कोलों असी सब तो पहला पहुंचे इको के पार्क दे विच हुण इको के पार्क दे विच अंदर जाके तुहानू दसदे आ किवें दा नहीं क्योंकि मैं भी फस्ट टाइम इत्थे आया होया एंटर हुंदिया सारी ना देख सकदे हो पहला किन्ना खूबसूरत लगन दिया पूरे दा पूरा 3D लगन दिया जे आ देख सकदे हो आवाजा भी कटदा जे नाल आ रहा वेलकम इको पार्क उधरले पासे मोर पंछी जो बनाए हुए उन्होंने बाकी शिव भगवान की फोटो तुसी ना एक चीज़ का ध्यान रखना जो भी आना है यह जेडे एरो ना एरो हमेशा फॉलो करना जे तुसी जरा रोड मैप देख सकते हो इको पार्क का इधर ना छोटिया छोटिया राइडिंग जिवें बुल राइडिंग होंगी है यह भी होंगी है बट मैं एक गल दसा मैनू ना इन्हें टिकटों का रेट भी काफ़ी ज़्यादा लगन दिया कि 100 रुपये बुल राइडिंग का ही हैगा जेड़ा कि मैनू काफ़ी कोस्टली लग्या इतों का जिदा तुम एरवान इधरों फॉलो करोगे इधर उधर तुम आते जाओगे इधरले पास आ जाएगी टाइगर केव देख सकते हो बाकी आवाजा ही आ देख सकते हो देखो वो ना स्पीकर लगे हुआ आवाजे गुफा दे विच असी ना थले नहीं जा पा रहे मैं तुहानू दसदा थले एक बहुत ही भीड़ है ते खाली एक मैनू गुफा जी लगन दी है ए हुण पता नहीं दूजे पासे निकलदी होवे जाके देखदा मैं मैनू ना तुहाडे चक्करां च किथे किथे जाना पैंदा जिहड़ा तुसी मैनू इन्ना प्यार दिंदे हो यूट्यूब दे विच वीडियो दे विच इन्ना प्यार करदे हो मैनू उस ही चक्करां दे विच मैं इन्नी दूर वीडियो बनाउण आणिया बाकी गुफा ही हैगी एक रब जाने अंदर होवे ना कोई दोस्तों रस्ता देख सकते हो कितना भयानक है ताडे चक्करां च ना नहीं सॉरी ताडे चक्करां च नहीं तुहानू दिखाउण दे लई किसे किसे मैनू आना पैंदा काफ़ी एक ना एडवेंचर की फीलिंग ही आ बाकी पहाड़ी पूरी रस्ता बस से इदां पहाड़ जे बने आ
ਠੀਕ ਹੈ ਬਾਕੀ ਖੂਬਸੂਰਤ ਹੈ ਕਰ ਲਿਆ ਇੱਕ ਟਾਸਕ ਕੰਪਲੀਟ ਹੋ ਗਿਆ ਦੂਜਾ ਟਾਸਕ ਆ ਗਿਆ ਇੱਥੇ ਪੈਂਥਰ ਕੇ ਦਾ ਇਹ ਦੇਖ ਸਕਦੇ ਹੋ ਪਤਾ ਨਹੀਂ ਜਾਂਦਾ ਕਿ ਨਹੀਂ ਜਾਂਦਾ ਜਾਂਦਾ ਤਾਂ ਹੋਏਗਾ ਇਹਨੇ ਲਿਖਿਆ ਅਤੇ ਇੱਧਰਲੇ ਪਾਸੇ ਐਗਜ਼ਿਟ ਕਰ ਸਕਦੇ ਹੋ ਤੁਸੀਂ ਜੇਕਰ ਐਗਜ਼ਿਟ ਕਰਨੀ ਹੋਵੇ ਐਗਜ਼ਿਟ ਕਰ ਸਕਦੇ ਹੋ ਟਾਈਗਰ ਕੇਵ ਤੋਂ ਬਾਅਦ ਨਾ ਹੁਣ ਮੈਂ ਪੈਂਥਰ ਕੇਵ ਜਾਣ ਦਾ ਵੀ ਸੋਚਣ ਆ ਕਿ ਜਾ ਕੇ ਦੇਖੀਏ ਤੁਸੀਂ ਕਿੰਨਾ ਕੁ ਹੈਗਾ ਤੁਸੀਂ ਮਜ਼ਾ ਆਉਂਦਾ ਇਹੋ ਜਿਹੀਆਂ ਚੀਜ਼ਾਂ ਨਾ ਜਿਵੇਂ ਥਾਈਲੈਂਡ ਦੇਖਿਆ ਸੀ ਕਿ ਸਮੁੰਦਰ ਦੇ ਥੱਲੇ ਐਕਟੀਵਿਟੀ ਪੈਂਥਰ ਕੇਵ ਤੋਂ ਵਾਪਸ ਆ ਗਿਆ ਅੰਦਰ ਰਸਤਾ ਬਹੁਤ ਜ਼ਿਆਦਾ ਛੋਟਾ ਅਤੇ ਬਹੁਤ ਔਖਾ ਸੀ ਅਤੇ ਮੈਂ ਵਾਪਸ ਆਉਣਾ ਹੀ ਬੈਟਰ ਸਮਝਿਆ ਕਿ ਨਹੀਂ ਯਾਰ ਵਾਪਸ ਚਲੀਏ ਅਤੇ ਹੁਣ ਅਸੀਂ ਬਾਹਰ ਵਾਲੀ ਸਾਈਡ ਚੱਲੇ ਹਾਂ ਬਾਹਰ ਦੱਸਦੇ ਹਾਂ ਇੱਥੇ ਈਕੋ ਪਾਰਕ ਦੇ ਵਿੱਚ ਹੋਰ ਕੀ ਕੁਝ ਹੈ ਮੌਸਮ ਨਾ ਫਿਰ ਤੋਂ ਖਰਾਬ ਹੋਣਾ ਸ਼ੁਰੂ ਹੋ ਗਿਆ ਦੇਖ ਸਕਦੇ ਹੋ ਕਿ ਕਿੱਦਾਂ ਬੱਦਲ ਫਿਰ ਥੱਲੇ ਆਉਣ ਲੱਗ ਗਿਆ ਅਤੇ ਬਾਰਿਸ਼ ਵੀ ਪੈਣੀ ਸ਼ੁਰੂ ਹੋ ਗਈ ਹੈ ਸਾਰਾ ਦੇਖ ਸਕਦੇ ਹੋ ਇਹ ਬਾਕੀ ਤੁਸੀਂ ਗਾਰਡਨ ਦਾ ਸਾਰਾ ਦੇਖ ਲਓ ਕਾਫੀ ਜੰਗਲ ਭਰੇ ਦੇ ਗਾਰਡਨ ਦੇ ਵਿੱਚ ਆ ਬਾਕੀ ਜਿਹੜੀ ਟਿਕਟ ਆ 100 ਰੁਪਏ ਉਹ ਮੈਨੂੰ ਬਹੁਤ ਜ਼ਿਆਦਾ ਐਕਸਪੈਂਸਿਵ ਲੱਗੀ ਇਹਨਾਂ ਦੀ ਅਸੀਂ ਇੱਧਰਲੀ ਸਾਈਡ ਗਏ ਸੀ ਆ ਦੇਖ ਸਕਦੇ ਹੋ ਇੱਧਰਲੀ ਸਾਈਡ ਗਏ ਸੀ ਟਾਈਗਰ ਕੇਵ ਦੇ ਵਿੱਚ ਠੀਕ ਆ ਹੁਣ ਅਸੀਂ ਜਾਵਾਂਗੇ ਥੱਲੇ ਪੋਪ ਲਾਈਨ ਬੇਡਸ ਫਲਾਇੰਗ ਐਂਡ ਐਪਸ ਕੇਵ ਦੇ ਵਿੱਚ ਇੱਧਰਲੇ ਪਾਸੇ ਪਏਗਾ ਇੱਧਰਲੇ ਪਾਸੇ ਏਅਰ ਸਾਈਕਲਿੰਗ ਦੇਖ ਸਕਦੇ ਹੋ ਅਤੇ ਸਾਈਕਲਿੰਗ ਪਤਾ ਨਹੀਂ ਹੁਣ ਕਿੱਧਰ ਹੁੰਦੀ ਆ ਯਾਰ ਅਗਰ ਤੁਹਾਨੂੰ ਗੁਫਾਵਾਂ ਪਿਆਰੀਆਂ ਗੁਫਾ ਦੇ ਵਿੱਚ ਜਾਣਾ ਤਾਂ ਦੇਖ ਸਕਦੇ ਇਹ ਵੀ ਇੱਕ ਕੇਵ ਆ ਬਟ ਮੈਂ ਸੀਰੀਅਸਲੀ ਦੱਸਾਂ ਮੈਂ ਨਹੀਂ ਜਾ ਰਿਹਾ ਯਾਰ ਮਤਲਬ ਇੰਨੀਆਂ ਕੁ ਬਣਾਈਆਂ ਹੋਈਆਂ ਮੇਰੇ ਵਰਗਾ ਬੰਦਾ ਅੰਦਰ ਨਹੀਂ ਜਾ ਮੈਂ ਤੁਹਾਨੂੰ ਦੂਰੋਂ ਹੀ ਦਿਖਾ ਦਿੰਦਾ ਉਹ ਦੇਖ ਲਓ ਪਤਾ ਨਹੀਂ ਕਿਹੜੀ ਐਕਟੀਵਿਟੀ ਕਰਾਉਂਦੇ ਆ ਕੀ ਕਰਾਉਂਦੇ ਆ ਰੱਬ ਹੀ ਜਾਣੇ ਇਹਨਾਂ ਦਾ 100 ਰੁਪਏ ਉੱਤੋਂ ਟਿਕਟ ਰੱਖੀ ਆ ਕਿ ਨੇਚਰ ਬਿਊਟੀ ਬਹੁਤ ਸੋਹਣੀ ਹੈ ਨੇਚਰ ਲਵਰ ਹੈਗਾ ਮੈਂ ਵੀ ਬਾਕੀ ਆਰਟੀਫਿਸ਼ਲੀ ਆ ਘੋੜੇ ਘੂੜੇ ਸ਼ੇਰ ਜੇਬ ਇਹਨਾਂ ਨੇ ਸਭ ਇੱਥੇ ਆਰਟੀਫਿਸ਼ਲੀ ਰੱਖੇ ਹੋਏ ਆ ਆਣ ਕੇ ਇੱਧਰ ਵੀ 2 ਕੁ ਚੀਜ਼ਾਂ ਜਾਂਦੀਆਂ ਬਾਹਰ ਜਾਣ ਦਾ ਰਸਤਾ ਦੇ ਕੇ ਅਸੀਂ ਫਿਰ ਇੱਧਰ ਨੂੰ ਜਾਵਾਂਗੇ ਦੇਖਦੇ ਹਾਂ ਜਾ ਕੇ ਅੰਦਰ ਕੀ ਕੁਝ ਆ ਏਅਰ ਸਾਈਕਲਿੰਗ ਇੱਥੇ ਇੱਧਰਲੇ ਪਾਸੇ ਫਿਰ ਕੇਵ ਇੱਕ ਪਹੁੰਚਣ ਦੇ ਕਿ ਬਾਰਿਸ਼ ਕਾਫੀ ਤੇਜ਼ ਸੀ ਇੱਥੇ ਫਿਰ ਕਿੱਥੇ ਰੁਕਣਾ ਪਿਆ ਅਤੇ ਇਹਦੇ ਉੱਤੇ ਹੀ ਤੁਹਾਨੂੰ ਇੱਕ ਕੰਟੀਨ ਵੀ ਦੇਖਣ ਨੂੰ ਮਿਲ ਜਾਏਗੀ ਮੈਂ ਤੁਹਾਨੂੰ ਕੰਟੀਨ ਵੀ ਇੱਥੇ ਦਿਖਾ ਦਿੰਦਾ ਪਿਛਲੇ ਪਾਸੇ ਕੰਟੀਨ ਹੈ ਠੀਕ ਹੈ ਭਾਈ ਜੀ ਕੰਟੀਨ ਹੈ ਖਾ ਵੀ ਸਕਦੇ ਇੰਜੋਏ ਕਰ ਸਕਦੇ ਹੋ ਅੱਗੇ ਚੱਲਦੇ ਹਾਂ ਜੇ ਬਾਰਿਸ਼ ਨਾ ਰੁਕੀ ਤਾਂ ਫਿਰ ਵਾਪਸ ਚੱਲ ਜਾਵਾਂਗੇ ਨਹੀਂ ਤਾਂ ਫਿਰ ਅੱਗੇ ਜਿਸ ਤਰ੍ਹਾਂ ਬਾਕੀ ਦੇ ਵਿਊ ਪੁਆਇੰਟ ਦਿੰਦੇ ਸੀ ਦੇਖਣ ਨੂੰ ਈਕੋ ਕੇਵ ਪਾਰਕ ਘੁੰਮ ਕੇ ਬਾਹਰ ਆਏ ਹਾਂ ਕੋਈ ਇੰਨਾ ਖਾਸ ਨਹੀਂ ਲੱਗਾ ਅਗਰ ਤੁਸੀਂ ਦੂਜੇ ਵਾਰ ਘੁੰਮਣਾ ਹੋਵੇ ਤਾਂ ਤਕਰੀਬਨ ਬਰਸਾਤਾਂ ਦੇ ਮੌਸਮ ਨੂੰ ਅਵੋਇਡ ਕਰਿਓ ਬਰਸਾਤਾਂ ਦੇ ਮੌਸਮ ਦੇ ਵਿੱਚ ਘੁੰਮਣ ਦਾ ਕੋਈ ਫਾਇਦਾ ਨਹੀਂ ਹੈ ਬਾਕੀ ਠੀਕ ਹੈ ਈਕੋ ਪਾਰਕ ਅਤੇ ਪਾਰਕ ਦੇ ਟਾਈਪ ਹੀ ਆ ਅਤੇ ਛੋਟੇ ਛੋਟੇ ਕੇਵ ਬਣੇ ਹੋਏ ਆ 7 ਤੋਂ 8 ਇਹਨਾਂ ਦੇ ਵਿੱਚ ਕੇਵ ਹੈਗੇ ਆ ਹੋਰ ਕੁਛ ਨਹੀਂ ਹੈ ਇੱਥੇ ਅਤੇ ਬਾਕੀ ਮੈਨੂੰ ਸੀਰੀਅਸ ਤੁਸੀਂ ਦੱਸਾਂ ਮੈਨੂੰ ਕੋਈ ਇੰਨਾ ਖਾਸ ਨਹੀਂ ਲੱਗਾ ਅਤੇ ਮੈਂ ਐਵੇਂ ਕਹਾਂ ਤੁਹਾਨੂੰ ਬੜਾ ਵਧੀਆ ਨਹੀਂ ਮੈਨੂੰ ਕੋਈ ਖਾਸ ਨਹੀਂ ਲੱਗਾ ਇੱਥੇ ਅਤੇ ਹੁਣ ਇਸ ਤੋਂ ਬਾਅਦ ਚੱਲੇ ਹਾਂ ਟਿਫਨ ਟੋਪ ਦੇ ਵਿੱਚ ਟਿਫਨ ਟੋਪ ਦੇ ਬਾਰੇ ਤੁਹਾਨੂੰ ਦੱਸਾਂਗੇ ਅਤੇ ਬਾਕੀ ਮੈਂ ਅਗਰ 5 ਦੇ ਵਿੱਚ ਨੰਬਰ ਦੇਣਾ ਚਾਹਵਾਂ 2 ਨੰਬਰ ਹੀ 1 ਤੋਂ 2 ਨੰਬਰ ਦੂੰ ਮੈਂ ਜ਼ਿਆਦਾ ਨੰਬਰ ਨਹੀਂ ਦੇ ਪਾਊਂਗਾ ਹਾਂ ਅਗਰ ਤੁਸੀਂ ਨੈਨੀਤਾਲ ਘੁੰਮਣ ਆ ਰਹੇ ਹੋ ਇੱਥੇ ਦੇਖ ਸਕਦੇ ਹੋ ਘੁੰਮ ਸਕਦੇ ਹੋ ਦੇਖ ਸਕਦੇ ਹੋ ਬਾਕੀ ਮੈਨੂੰ ਕੋਈ ਇਹੋ ਜਿਹਾ ਇੰਨਾ ਦਾ ਕੁਛ ਖਾਸ ਨਹੀਂ ਲੱਗਾ ਕਿ ਮੈਂ ਘੁੰਮਾਂ ਜਾਂ ਅਤੇ ਕੁਛ ਵੀ ਨਾ ਇੱਥੋਂ ਦਾ ਮੈਨੂੰ ਕੋਈ ਕੁਛ ਖਾਸ ਨਹੀਂ ਲੱਗਾ